अस्सलामुअलैकुम दोस्तों की हाल चाल। मैं ਤੁਹਾਡਾ अपना मुहम्मद फाहद गुमन ਤੇ ਅੱਜ ਮੈਂ ਤੁਹਾਨੂੰ ਦੱਸਾਂਗਾ ਕਿ ਕਿਸ ਤਰ੍ਹਾਂ ਜਿਹੜਾ ਨਾ ਬਕਟ ਇਹ ਭਰਾਈ ਕਰਦਾ। ਠੀਕ ਹੈ ਤੇ ਯਾਰ ਪਹਿਲਾਂ ਜਿਹੜਾ ਮੈਂ ਆਪਣਾ ਵੇਖਿਆ ਜਿਹੜਾ ਕੁਝ 5-7 ਸਾਲ ਪਹਿਲਾਂ ਨਾਰੋਵਾਲ ਇਲਾਕੇ ਵਿੱਚ ਜ਼ਿਆਦਾਤਰ ਜਿਹੜਾ ਕੰਮ ਲਿਆ ਜਾਂਦਾ ਸੀ ਨਾ ਇਹ ਕਰਾਹ ਕੋ ਲਿਆ ਜਾਂਦਾ ਸੀ। ਠੀਕ ਹੈ, ਕਰਾਹ ਨਾਲ ਭਰਾਈ ਹੁੰਦੀ ਸੀ, ਟਰਾਲੀਆਂ ਤੇ ਮਿੱਟੀ ਭਰਦਿਆ ਸੀ ਕਰਾਹ, ਉਹਦੇ ਨਾਲ ਕੰਮ ਲਿਆ ਜਾਂਦਾ ਹੈ। ਲੇਕਿਨ ਜੇ ਵਕਤ ਦੇ ਨਾਲ ਨਾਲ ਜਿਵੇਂ ਟੈਕਨੋਲੋਜੀ ਚੇਂਜ ਹੋਣ ਦੀ, ਲੋਕ ਜਿਹੜਾ ਨਾ ਵਕਤ ਆਪਣੇ ਨੂੰ ਕਦਰ ਕਰਨ ਲੱਗ ਪਏ ਨੇ, ਜਿਹੜਾ ਵਕਤ ਘੱਟ ਗਿਆ ਆਵਾਮ ਕੋਲ, ਇਸ ਲਈ ਨਵੀਂ ਟੈਕਨੋਲੋਜੀ ਆਉਂਦੀ, ਲੋਕ ਇਸਤੇਮਾਲ ਵੀ ਕਰਦੇ ਨੇ, ਪਿੰਡਾਂ ਵਿੱਚ ਵੀ ਹੁੰਦੀ ਹੈ। ਜਿਹੜਾ ਇੱਕ ਤਾਂ ਟਾਈਮ ਬਚਦਾ ਪਿਆ ਇਹਦੇ ਨਾਲ, ਦੂਜੀ ਗੱਲ ਕਿ ਜਿਹੜਾ ਨਾ ਇੱਕ ਟਰਾਲੀ ਵਾਲੇ ਬੰਦੇ ਨੂੰ ਦਿਹਾੜੀ ਚੰਗੀ ਲੱਭ ਜਾਂਦੀ ਹੈ, ਦੂਜਾ ਜਿਹੜਾ ਬਕਟ ਲਾਈ ਦੀ ਵੀ ਦਿਹਾੜੀ ਚੰਗੀ ਬਣ ਜਾਂਦੀ ਹੈ। ਇਸ ਲਈ ਨਵੀਂ ਜਿਹੜੀ ਟੈਕਨੋਲੋਜੀ ਆਉਂਦੀ ਹੈ, ਨਵੇਂ ਤੋਂ ਨਵਾਂ ਕੰਮ ਆਉਂਦੇ ਨੇ, ਅਪਲਾਈ ਆਪਣੀ ਜ਼ਿੰਦਗੀ 'ਚ ਕਰਨਾ ਚਾਹੀਦਾ ਕਿ ਖੁਸ਼ਹਾਲੀ ਹੈ।